ਫਾਜ਼ਿਲਕਾ ਪੁਲਿਸ ਨੇ ਨਸ਼ਿਆਂ ਖਿਲਾਫ਼ ਵਿੱਢੀ ਮੁਹਿੰਮ ਦੇ ਤਹਿਤ ਵੱਖ ਵੱਖ ਥਾਵਾਂ 'ਤੇ ਨਾਕੇਬੰਦੀ ਕਰਕੇ ਹੈਰੋਇਨ, ਨਸ਼ੀਲੀਆਂ ਗੋਲੀਆਂ ਅਤੇ ਭੁੱਕੀ ਚੂਰਾ ਪੋਸਟ ਬਰਾਮਦ ਕਰਕੇ ਇੱਕ ਔਰਤ ਸਣੇ 3 ਵਿਅਕਤੀਆਂ ਨੂੰ ਗ੍ਰਿਫ਼ਤਾਰ ਕੀਤਾ ਏ। ਐਸ ਪੀ ਡੀ ਰਣਬੀਰ ਸਿੰਘ ਨੇ ਦੱਸਿਆ ਕਿ ਹਰਿਆਣਾ ਤੋਂ ਪੰਜਾਬ ਲਿਆ ਕੇ ਹੈਰੋਇਨ ਦੀ ਸਪਲਾਈ ਕਰਨ ਵਾਲੀ ਇੱਕ ਔਰਤ ਅਤੇ ਅੱਗੋਂ ਸਪਲਾਈ ਲੈਣ ਵਾਲੇ ਅਬੋਹਰ ਨਿਵਾਸੀ ਇੱਕ ਨੌਜਵਾਨ ਨੂੰ ਪਕੜਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਉਹਨਾਂ ਅੱਗੇ ਦੱਸਿਆ ਕਿ ਡੀ ਐਸ ਪੀ ਅਬੋਹਰ ਦਿਹਾਤੀ ਸੰਦੀਪ ਸਿੰਘ ਦੀ ਅਗਵਾਈ ਹੇਠ ਥਾਣਾ ਸਦਰ ਅਬੋਹਰ ਨੇ ਸਤਪਾਲ ਸਿੰਘ ਉਰਫ ਸੱਤਾ ਵਾਸੀ ਕਾਲਾ ਟਿੱਬਾ ਨੂੰ ਕਾਬੂ ਕੀਤਾ ਏ, ਜਿਸ ਕੋਲੋਂ 5 ਕਿਲੋ ਭੁੱਕੀ, ਚੂਰਾ ਪੋਸਟ ਅਤੇ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਮਾਣਯੋਗ ਐਸ ਐਸ ਪੀ ਸਾਹਿਬ ਸ਼੍ਰੀ ਦੀਪਕ ਲਾਹੌਰੀ ਜੀ ਦੇ ਹੁਕਮ ਦਿਸ਼ਾ ਨਿਰਦੇਸ਼ਾਂ 'ਤੇ ਸੀ ਆਈ ਏ ਸਟਾਫ ਫਾਜ਼ਿਲਕਾ ਅਤੇ ਅਬੋਹਰ ਸਦਰ ਨੇ ਹੈਵੀ ਰਿਕਵਰੀ ਕੀਤੀ ਹੈ। 200 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ ਅਤੇ 5400 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ, ਜਿਹੜਾ ਕਿ ਵੱਖ ਵੱਖ ਥਾਣਿਆਂ ਦੇ ਵਿੱਚ ਸਦਰ ਅਬੋਹਰ ਅਤੇ ਸਿਟੀ ਫਾਜ਼ਿਲਕਾ ਦੇ ਵਿੱਚ ਐੱਫ ਆਈ ਆਰ ਦਰਜ ਕੀਤੀ ਗਈ ਆ ਅਤੇ ਦੋਸ਼ੀਆਂ ਨੂੰ ਅੱਜ ਜਿਹੜਾ ਹੈਗਾ ਪੇਸ਼ ਕਰਕੇ ਅਦਾਲਤ ਰਿਮਾਂਡ ਮਿਲਿਆ। ਇਹ ਟੋਟਲ 3 ਬੰਦੇ ਫੜੇ ਗਏ, ਇੱਕ ਲੇਡੀ ਆ ਅਤੇ 2 ਜੈਂਟਸ ਨੇ। ਇਹ ਹੈਰੋਇਨ ਦਾ ਜਿਹੜਾ ਪੁੱਛਗਿੱਛ ਉਹ ਸਿਰਸੇ ਦਾ ਹਰਿਆਣਾ ਤੋਂ ਆ ਰਹੇ, 50,000 ਡਰੱਗ ਬਣੇ। ਮੈਂ ਤਾਂ ਇਹ ਸਮਝਦਾ ਜੀ ਵੀ ਇੱਥੇ ਸਖਤਾਈ ਹੋਣ ਕਰਕੇ ਜਿਹੜਾ ਦੂਜੀਆਂ ਸਟੇਟਾਂ ਤੋਂ ਇੱਥੇ ਇੱਧਰ ਨੂੰ ਸਪਲਾਈ ਹੋਣ ਲੱਗ ਪਈ ਜੀ।